ताम न होई। तू करता करना मैं नाही, जाओ करी न होई। बलिहारी कुदरत वसया तेरा अंत ना। हुन असी आप जे है गया पंजाब दे फजिलका जिले दे एक छोटे जे पिंड हरिपुरा विच। हरिपुरा दा स्थान एक इतिहासिक गुरुद्वारा जिदा नां है गुरुद्वारा बड़ तीरथ साहिब हरिपुरा। अबोहर तो तकरीबन 17 किलोमीटर दूर ते श्री गंगानगर तो यह स्थान 30 किलोमीटर की दूरी ते है। पाकिस्तान की LOC जिहड़ी है वह भी इतों तकरीबन 30 किलोमीटर ही दूर है। गुरुद्वारा बड़ तीरथ साहिब का इतिहास दो पातशाहियों नाल जुड़िया। पहले साहब श्री गुरु नानक देव जी के चरण छुए स्थान प्राप्त हुई, उपरांत सन 1705 साहब श्री गुरु गोबिंद सिंह जी महाराज भी इस स्थान पर आए, ऐसा इतिहासकार दसते ने। गुरु नानक की वड्याई, गुरु नानक की वड्याई, गुरु नानक की वड्याई, गुरु नानक की वड्याई। सुनी अरदास स्वामी मेरे, सर्व कला वन आई प्रगट पई। वाहिगुरु जी का खालसा, वाहिगुरु जी की फतेह। सतगुरु नानक देव जी महाराज दुनिया नु तारदे तारदे इस नगर विच पहुंचे, जिस दा नाम उस समय हरपुरा सी। नगर दे बाहर गुरु नानक देव जी महाराज भाई बाला अते मर्दाना एक बिरछ हेठ जाई बैठे। जद पातशाह ने इस पिंड दे बाहर जा डेरा किता, ता लोका ने संत जान जान के आन चरना ते मत्था टेकिया ते अन्न पानी दी सेवा कीती। गुरु जी कई दिन इत्थे रहे अते संगत नू कहा, दसो भाई तुहानू कोई तकलीफ ता नहीं हुंदी? ता पिंड वालिया गुरु जी नू इकट्ठे हो के बेनती कीती, महाराज होर ता सब ठीक है, कुछ समय तो भारी मुसीबत आउंदी है। इत्थे एक दैत घर साड़ दिंदा है, 6 महीने बाद अपना समान अते परिवार लै के एक हफ्ता बाहर चले जांदे हां, फिर आन के दोबारा तो घर बनाउणे पैंदे हन। सतगुरु जी कहन लगे, भाई तुसी साडे सिख बनो, सतनाम दा जाप जपया करो, तुहाडे घर नहीं सड़नगे। नगर वासी कहन लगे, ठीक है असी तुहाडे सिख बनांगे, नाम जपांगे, पर हुण ओह समां आ गया है जदों असी अपना समान लद के बाहर जांदे हां, दैव आउण वाला है। जिस दिन अग लगन दा समां आया, सारे लोग परिवारां समेत सतगुरु जी दे पास नगर तो बाहर आन के बैठ गए अते सतनाम जपन लगे। दैव आया, बड़ा क्रोधवान होया अते कहन लगा, मेरा डर तुसी हुन विसार दिता है, अगे तक घर साड़दा सा, हुन तुहानू सारिआं नू भस्म करके जावांगा। लोग डरन लगे अते सतगुरु नू बचाव वास्ते कहन लगे। ओ दैव इस तरह जापदा सी जिवें उसदा सिर आसमान विच, पैर धरती पर वड्डा विकराल रूप सी, लोहे जैसा रंग, हथ विच अग सी, लोका वल देखदा होया जीव नू फेर रहा सी अते डर रहा सी। जद सतगुरु जी ने पासे तो दृष्टि पाई ता धड़म करके डिग पिया ते मुरछा हो गया। सतगुरु जी नू दया आई अते अपने चरण उस दे सिर ते छुआया ते दैव खड़ा हो गया अते गुरु जी दे चरनी लग पी गया। कहन लगा, प्रभु जी मैनू बख्श लियो, मेरे अपराधा दी खिमा करो। इस तरह सारा कौतक वेख के नगर वासी सतगुरु जी दे चरनी लग गए। गुरु जी ने नगर वासियां नू कहा के भाई एथे एक बहुत सोहनी धर्मशाला बनाउणी ते आए गए नू प्रसादा पानी छकाउणा है, दोनों टाइम सतगुरु दा जाप करिया करो। सतगुरु जी महाराज ने वर दिता के इस धर्मशाला विच जो भी माई भाई प्रेम नाल भोजन करेगा, झाड़ू देवेगा, पानी भरेगा, जो भी किसे किस्म दे सेवा करेगा, ओ परम गति को पावेगा अते श्री गुरु जी के लोक में प्राप्त होवेगा। तद उस दैव ने कहा, महाराज मेरी कल्याण इस तरह होवेगी, ता हुक्म किता के अपने सिर उपर इस धर्मशाला विच पानी भरेगा त
ਤਾਂ ਸਮਾਂ ਆਉਣ ਤੇ ਤੇਰਾ ਵੀ ਕਲਿਆਣ ਹੋ ਜਾਵੇਗਾ। ਇਸ ਤਰ੍ਹਾਂ ਸਾਰਾ ਪਿੰਡ ਗੁਰੂ ਜੀ ਦੇ ਸਿੱਖ ਬਣੇ। ਇਸ ਗੁਰਦੁਆਰੇ ਦੀ ਮਹਾਨਤਾ ਜਾਂ ਬੱਟ ਤੀਰਥ ਤਾਂ ਹੀ ਕਿਹਾ ਹੈ ਕਿ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪ ਹੁਕਮ ਕਰਕੇ ਬਣਵਾਇਆ ਹੈ ਅਤੇ ਦੈਂਤ ਵਰਗੇ ਵੱਡੇ ਪਾਪੀਆਂ ਨੂੰ ਵੀ ਇਸ ਜਗ੍ਹਾ ਤੇ ਤਾਰਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਆਪ ਜੀ ਨੇ ਛੋਟੀ ਬੱਚੀ ਤੋਂ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਸੁਣਿਆ। ਆਓ ਇਹਨਾਂ ਬੱਚਿਆਂ ਕੋਲ ਪੁੱਛਦੇ ਹਾਂ ਕਿ ਇਹਨਾਂ ਨੇ ਇਸ ਇਤਿਹਾਸ ਤੋਂ ਕੀ ਸਿੱਖ ਲਿੱਤੀ। ਸਤਿ ਸ਼੍ਰੀ ਅਕਾਲ। ਸਾਨੂੰ ਗੁਰੂ ਦਾ ਜਾਪ ਕਰਨਾ ਚਾਹੀਦਾ ਹੈ, ਸਾਨੂੰ ਗੁਰੂਆਂ ਦੀ ਸੇਵਾ ਕਰਨੀ ਚਾਹੀਦੀ ਹੈ ਤੇ ਹੋਰ ਵੀ ਲੋਕਾਂ ਨੂੰ ਦਾਨ ਦੇਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਸਾਰੇ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ। ਇਹਦੇ ਵਿੱਚ ਆਹ ਸਿੱਖਿਆ ਮਿਲਦੀ ਹੈ ਕਿ ਆਪਾਂ ਨੂੰ ਸਾਰਿਆਂ ਦੀ ਮਦਦ ਕਰਨੀ ਚਾਹੀਦੀ ਹੈ, ਕਿਸੇ ਨੂੰ ਦੁੱਖ ਨਹੀਂ ਦੇਣਾ ਚਾਹੀਦਾ। ਸਾਨੂੰ ਇਸ ਤੋਂ ਆਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਗੁਰੂ ਨਾਨਕ ਦੇਵ ਜੀ ਦੇ ਤਿੰਨ ਉਪਦੇਸ਼ਾਂ ਦਾ ਪਾਲਣ ਕਰਨਾ ਚਾਹੀਦਾ ਹੈ। ਕਿਰਤ ਕਰਨਾ ਚਾਹੀਦਾ ਹੈ, ਨਾਮ ਜਪਣਾ ਚਾਹੀਦਾ ਹੈ ਅਤੇ ਵੰਡ ਕੇ ਛਕਣਾ ਚਾਹੀਦਾ ਹੈ। ਸਾਨੂੰ ਕਿਸੇ ਦਾ ਵੀ ਬੁਰਾ ਨਹੀਂ ਕਰਨਾ ਚਾਹੀਦਾ। ਇਸ ਵਿੱਚ ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਦੈਂਤ ਦਾ ਕਲਿਆਣ ਕੀਤਾ, ਉਸ ਤਰ੍ਹਾਂ ਹੀ ਸਭ ਦਾ ਕਲਿਆਣ ਹੋਵੇਗਾ। ਪਹਿਲੀ ਪਾਤਸ਼ਾਹੀ ਦਾ ਇਤਿਹਾਸ ਬੱਚਿਆਂ ਤੋਂ ਸੁਣਨ ਦੇ ਉਪਰੰਤ ਆਓ ਅੰਦਰ ਚੱਲੇ ਹਾਂ, ਗੁਰਦੁਆਰਾ ਸਾਹਿਬ ਜਾਂਦੇ ਹਾਂ ਅਤੇ ਦਸਵੀਂ ਪਾਤਸ਼ਾਹੀ ਦਾ ਇਤਿਹਾਸ ਭਾਈ ਸਾਹਿਬ ਜੀ ਕੋਲ ਪੁੱਛਦੇ ਹਾਂ, ਜਿਹੜੇ ਕਿ ਇੱਥੇ ਦੇ ਗ੍ਰੰਥੀ ਸਾਹਿਬ ਨੇ। ਜੇ ਸੋਚੰਦਾ ਉਗਵੇ ਸੂਰਜ ਚੜੇ ਹਜਾ ਇਤੇ ਜਾਣਨ ਹੁੰਦਿਆਂ ਗੁਰਬਿੰਦ ਕੋਰ। ਇਹ ਗੁਰਦੁਆਰਾ ਬੜ ਤੀਰਥ ਸਾਹਿਬ ਹਰੀਪੁਰਾ ਗੁਰੂ ਨਾਨਕ ਦੇਵ ਮਹਾਰਾਜ ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਸੰਬੰਧਿਤ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਉਦਾਸੀਆਂ ਦੇ ਸਮੇਂ ਇੱਥੇ ਦਰਸ਼ਨ ਦਿੱਤੇ ਉਹਨਾਂ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇੱਥੇ ਇੱਕ ਰਾਕਸ਼ਸ ਦਾ ਉਧਾਰ ਕੀਤਾ ਜੋ ਪਿੰਡ ਵਾਸੀਆਂ ਨੂੰ ਦੁਖੀ ਕਰਦਾ ਸੀ, ਅਤੇ ਉਸ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਲਵੰਡੀ ਸਾਬੋ ਵੱਲ ਆਏ ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜਿੱਥੇ ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਗਏ, ਤਲਵੰਡੀ ਸਾਬੋ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਾਹਰ 2 ਕਿਲੋਮੀਟਰ 'ਤੇ ਇੱਕ ਗੁਰਦੁਆਰਾ ਅਕਾਲਗੜ੍ਹ ਸਾਹਿਬ ਹੈ, ਉੱਥੇ ਗੁਰੂ ਸਾਹਿਬ ਘੋੜਾ ਬੰਨ ਕੇ ਵਣ ਦੇ ਨਾਲ ਫਿਰ ਇੱਥੇ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਗਏ। ਜਿਸ ਸਥਾਨ 'ਤੇ ਆਪਾਂ ਬੈਠੇ ਹਾਂ ਇਸ ਸਥਾਨ 'ਤੇ 1920 ਤੋਂ ਪਹਿਲਾਂ ਗੁਰਦੁਆਰਾ ਸਾਹਿਬ ਸੀਗਾ, ਜੋ ਕਿ ਸੰਗਤਾਂ ਨੇ ਪਰਲੇ ਪਾਸੇ ਜੋ ਬਿਲਡਿੰਗ ਹੈ ਉਹ 1940 ਦੇ ਕਰੀਬ ਤਿਆਰ ਕੀਤੀ ਸੀਗੀ। ਉਸ ਤੋਂ ਬਾਅਦ ਸਮੇਂ ਦੇ ਮੁਤਾਬਕ ਇੱਥੇ ਜਿੱਥੇ ਹੁਣ ਬੈਠੀ ਹਾਂ ਪੁਰਾਣੀ ਜਗ੍ਹਾ 'ਤੇ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਅਸਲ ਸਥਾਨ ਇਹ ਹੈ, ਇੱਥੇ ਜਿਹੜਾ ਹੈ ਗ੍ਰੰਥ ਸਾਹਿਬ ਪ੍ਰਕਾਸ਼ ਹੈ ਅਤੇ ਬਾਬਾ ਜੀ ਹਰਬੰਸ ਸਿੰਘ ਜੀ ਦਿੱਲੀ ਵਾਲਿਆਂ ਦੀ ਸੇਵਾ ਨਾਲ ਇਹ ਗੁਰਦੁਆਰਾ ਸਾਹਿਬ ਮੁਕੰਮਲ ਹੋਇਆ, ਅਤੇ ਇਹ ਸੰਬੰਧਿਤ ਗੁਰਦੁਆਰਾ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਸੰਬੰਧਿਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਬੜ ਤੀਰਥ ਸਾਹਿਬ ਦਾ ਨਾਂ ਪੈਣ ਦੀ ਵੀ ਆਪਣੀ ਇੱਕ ਸਾਖੀ ਹੈ। ਇਤਿਹਾਸਕਾਰ ਦੱਸਦੇ ਨੇ ਜਿਸ ਵਕਤ ਗੁਰੂ ਨਾਨਕ ਦੇਵ ਜੀ ਇੱਥੇ ਆਏ ਉਸ ਵਕਤ ਇੱਥੇ ਇੱਕ ਬਹੁਤ ਵੱਡਾ ਰਾਕਸ਼ਸ ਹੁੰਦਾ ਸੀਗਾ, ਜਿਹਦਾ ਮਹਾਰਾਜ ਨੇ ਆ ਕੇ ਉਧਾਰ ਕੀਤਾ, ਅਤੇ ਇੱਕ ਵੱਡੇ ਦੱਤ ਦਾ ਜਾਂ ਦਾਨਵ ਦਾ ਉਧਾਰ ਕਰਨ ਕਰਕੇ ਇਸ ਸਥਾਨ ਦਾ ਨਾਂ ਪਿਆ ਗੁਰਦੁਆਰਾ ਬੜ ਤੀਰਥ ਸਾਹਿਬ। ਗੁਰਦੁਆਰਾ ਬੜ ਤੀਰਥ ਸਾਹਿਬ ਵਿੱਚ ਦੋ ਮਹਾਰਾਜ ਦੇ ਸਰੂਪ ਵਿਰਾਜਮਾਨ ਨੇ ਅਤੇ ਦੋ ਸਥਾਨਾਂ 'ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਜਿਹੜੀ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਸਰੋਵਰ ਦੇ ਦੂਜੇ ਕੰਢੇ 'ਤੇ, ਉਹ ਨਵਾਂ ਗੁਰਦੁਆਰਾ ਸਾਹਿਬ ਹੈ, ਅਤੇ ਜਿੱਥੇ ਹੁਣ ਆਪ ਜੀ ਨੂੰ ਅਸੀਂ ਦਰਸ਼ਨ ਕਰਵਾਉਣ ਵਾਸਤੇ ਲੈ ਕੇ ਜਾ ਰਹੇ ਹੈਗੇ ਹਾਂ ਉਹ ਪੁਰਾਤਨ ਗੁਰਦੁਆਰਾ ਸਾਹਿਬ ਹੈ ਜਿਹੜਾ ਕਿ 1947 ਵਿੱਚ ਬਣਾਇਆ ਗਿਆ, ਐਸਾ ਲੋਕਾਂ ਦਾ ਆਖਣਾ ਹੈ। ਆਓ ਚੱਲ ਕੇ ਤੁਹਾਨੂੰ ਪੁਰਾਤਨ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਈਏ। ਉੱਤਰ ਦੱਖਣ ਤੋਂ ਪੂਰਬੀ ਪੱਛਮੀ ਦੇਸ਼ ਵੀ ਤਾਰੇ ਨੇ ਸਿੱਖ ਆਖਦੇ ਗੁਰੂ ਜੀ ਨੂੰ ਪੀਰ ਮੁਸਲਮਾਨ ਦੇ ਪਿਆਰੇ ਨੇ। ਉੱਤਰ ਦੱਖਣ ਤੋਂ ਪੂਰਬੀ ਪੱਛਮੀ ਦੇਸ਼ ਵੀ ਤਾਰੇ ਨੇ ਸਿੱਖ ਆਖਦੇ ਗੁਰੂ ਜੀ ਨੂੰ ਪੀਰ ਮੁਸਲਮਾਨਾਂ ਦੇ ਪਿਆਰੇ ਨੇ। ਮਨ ਅੰਦਰੋਂ ਮੋਟੀ ਵੇ ਟਿਕੀਤਾ ਜਨਮਾਂ ਤੋਂ ਪਿਆਸੀਆਂ ਦਾ ਭੁੱਲਣ
ज्ञानी उपदेश नानका तेरिया चार उदासियां दा भुलना नी उपदेश नानका तेरिया चार उदासियां दा भुलना नी उपदेश नानका तेरिया चार उदासियां। पंजाब विच एक प्रचलित कहावत है नहाउण हरिपुर दा ते मेला मुकसर दा। जिस स्थान पर असी खलोते हैं यह गुरुद्वारा साहब हरिपुर स्थित हैगा। यह वो पुरातन गुरुद्वारा साहब है जिहड़ा कि 1947 बन के तैयार होया। इस स्थान के उत्ते महाराज का इस वक्त प्रकाश नहीं होया हुआ। प्रबंधकों ने यह दसिया कि मस्या दे मस्या इस स्थान के उत्ते प्रकाश होंदा हैगा। उपदेश नानका तेरिया चार उदास।